ਤੁਸੀਂ ਮੈਨੂੰ ਦੱਸੋ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਅਸੀਂ ਜਲੰਧਰ ਪੰਜਾਬ ਤੋਂ। ਜਲੰਧਰ ਪੰਜਾਬ ਤੋਂ ਬਿਲੋਂਗ ਕਰਦੇ ਹੋ। ਅੱਛਾ, ਤੁਹਾਡੇ ਕਿੰਨੇ ਬੱਚੇ ਨੇ ਯੂਕਰੇਨ ਦੇ ਵਿੱਚ ਪੜ੍ਹਦੇ ਨੇ? ਸਾਡੇ ਬੱਚੇ ਦੋਨੇ ਬੱਚੇ ਮੇਰੇ ਪੜ੍ਹਦੇ ਨੇ। ਦੋਨੇ ਬੱਚੇ ਪੜ੍ਹਦੇ ਨੇ। ਕਿਹੜੀ ਪੜ੍ਹਾਈ ਕਰਨ ਗਏ ਸੀ ਉੱਥੇ ਯੂਕਰੇਨ ਦੇ ਵਿੱਚ? ਲੈਂਗੁਏਜ ਭਾਸ਼ਾ ਸਿੱਖਣ ਗਏ ਸੀ। ਲੈਂਗੁਏਜ ਭਾਸ਼ਾ ਸਿੱਖਣ ਗਏ ਸੀ। ਔਰ ਕਿੰਨੇ ਸਾਲ ਹੋ ਗਏ ਉਹਨਾਂ ਨੂੰ ਯੂਕਰੇਨ ਦੇ ਵਿੱਚ? ਨਹੀਂ, ਉਹਨਾਂ ਦਾ 5-6 ਮਹੀਨੇ ਹੋਏ ਆ ਜੀ। ਅੱਛਾ, 5-6 ਮਹੀਨੇ ਹੋਏ ਆ। ਤੇ ਤੁਸੀਂ ਹੁਣ ਤੁਹਾਡੀ ਲਾਸਟ ਟਾਈਮ ਤੁਹਾਡੇ ਬੱਚਿਆਂ ਨਾਲ ਗੱਲ ਕਦੋਂ ਹੋਈ ਆ ਤੁਹਾਡੀ? ਕਿਉਂਕਿ ਹੁਣ ਨੈਟ ਬੰਦ ਆ ਰਹੇ ਤੁਸੀਂ ਕਹਿ ਰਹੇ ਹੋ। ਤੇ ਕੱਲ ਸਵੇਰ ਕਿਸੇ ਦੇ ਫੋਨ ਤੋਂ ਮੈਸੇਜ ਆਇਆ ਸੀਗਾ ਵੀ ਮੰਮੀ ਡੈਡੀ ਅਸੀਂ ਠੀਕ ਆ ਪਰ ਇੱਥੇ ਲੰਘਣ ਨਹੀਂ ਦੇ ਰਹੇ ਪੋਲੈਂਡ ਦੇ ਬਾਰਡਰ ਤੋਂ। ਨਹੀਂ, ਪੋਲੈਂਡ ਦੇ ਬਾਰਡਰ ਤੋਂ ਲੰਘਣ ਨਹੀਂ ਦੇ ਰਹੇ, ਪਰ ਖਬਰਾਂ ਇਹ ਨਿਕਲ ਕੇ ਆ ਰਹੀਆਂ ਕਿ ਪੋਲੈਂਡ ਨੇ ਵਿਦਿਆਰਥੀਆਂ ਦੇ ਬਾਰਡਰ ਖੋਲ੍ਹਤੇ ਬਿਨਾਂ ਵੀਜ਼ਾ। ਉਹ ਕਾਰਨ ਕੀ ਰਿਹਾ? ਕੀ ਕਹਿੰਦੇ, ਹੋਰ ਕੀ ਕਹਿੰਦੇ ਬੱਚੇ ਉਹ? ਉਹ ਕਹਿੰਦੇ 3 ਦਿਨ ਤੋਂ ਲਗਾਤਾਰ ਅਸੀਂ ਪੋਲੈਂਡ ਦੇ ਬਾਰਡਰ ਤੇ ਬੈਠੇ ਹੋਏ ਆ ਤੇ ਲੇਕਿਨ ਸਾਨੂੰ ਕੋਈ ਅੰਦਰ ਲੰਘਣ ਨਹੀਂ ਜਾ ਰਿਹਾ। ਇੰਡੀਆ ਨੂੰ ਜਦੋਂ ਪਾਸਪੋਰਟ ਦਿਖਾਉਂਦੇ ਆ ਕਹਿੰਦੇ ਇੰਡੀਅਨ ਆ, ਉਹਨਾਂ ਨੂੰ ਸਾਈਡ ਨੂੰ ਕਰ ਦਿੰਦੇ ਕਹਿੰਦੇ ਸਾਈਡ ਤੇ ਉਦੋਂ। ਕਾ ਕੋਈ ਗੱਲ ਕਹੀ ਉਹਨਾਂ ਨੇ ਪੋਲੈਂਡ ਵਾਲਿਆਂ ਨੇ, ਪੋਲੈਂਡ ਦੀ ਬਾਰਡਰ ਸਿਕਿਉਰਿਟੀ ਨੇ, ਕਿ ਕਿਉਂ ਵੀ ਸਪੈਸ਼ਲੀ ਇੰਡੀਆ ਦੇ ਬੰਦਿਆਂ ਨੂੰ ਕਿਉਂ ਨਹੀਂ ਜਾਣ ਦੇ ਰਹੇ? ਉਹ ਕਹਿੰਦੇ ਇੰਡੀਆ ਵਾਲੇ ਜਦੋਂ ਇੰਡੀਆ ਦਾ ਕਹਿੰਦੇ ਇੰਡੀਅਨ ਕਹਿੰਦੇ ਗੋ ਪਿੱਛੇ ਬੈਕ, ਬਸ ਇੰਨੀ ਗੱਲ ਹੈ ਕਿ ਉਹ ਗੱਲ ਨਹੀਂ ਸੁਣਦੇ ਕੁਝ ਵੀ ਉੱਤੇ। ਅੱਛਾ, ਗੱਲ ਹੀ ਨਹੀਂ ਸੁਣਦੇ। ਅੱਛਾ, ਇੱਕ ਟੋਟਲ ਬੱਚਿਆਂ ਨੇ ਦੱਸਿਆ ਹੋਣਾ ਕਿੰਨੇ ਬੱਚੇ ਸੀ ਟੋਟਲ ਉੱਥੇ ਬਾਰਡਰ ਤੇ ਫਸੇ ਹੋਏ ਨੇ? ਟੋਟਲ ਤੇ ਬੱਚੇ ਦਾ ਹੁਣ ਪਹਿਲਾਂ ਤਾਂ 2000 ਸੀ ਲੇਕਿਨ ਹੁਣ 10-12 ਹਜ਼ਾਰ ਉੱਥੇ ਹੋ ਗਏ ਪੋਲੈਂਡ ਦੇ ਬਾਰਡਰ ਤੇ। ਹਾਂਜੀ। ਓ ਮਾਈ ਗੋਡ। ਅੱਛਾ, ਕਿਸ ਤਰ੍ਹਾਂ ਹਾਲਾਤ ਕਿੱਦਾਂ ਦੇ ਬਿਆਨ ਕਰਦੇ ਆ ਬੱਚੇ, ਵੀ ਕਿਵੇਂ ਉਹ ਜਿਹੜੀ ਉਹਦੇ ਪੋਲੈਂਡ ਦੇ ਬਾਰਡਰ ਤੇ ਬੈਠੇ ਨੇ, ਕੀ ਉੱਥੇ ਉਹ ਸੇਫਟੀ ਹੈ ਜਾਂ ਉੱਥੇ ਵੀ ਹਮਲੇ ਹੁਮਲੇ ਖੱਬੇ ਸੱਜੇ ਹੋ ਰਹੇ ਨੇ? ਨਹੀਂ, ਹਮਲਾ ਤਾਂ ਨਹੀਂ ਕੋਈ ਇੱਦਾਂ ਦੀ ਹੋਈ ਤੇ ਲੇਕਿਨ ਜਿਹੜੀ ਗੱਲ ਹੈਗੀ ਆ ਬੱਚੇ ਕਹਿੰਦੇ ਵੀ ਇੱਥੇ ਕੋਈ ਖਾਣ ਨੂੰ ਕੋਈ ਇੰਤਜ਼ਾਮ ਨਹੀਂ, ਕੋਈ ਰਹਿਣ ਨੂੰ ਇੰਤਜ਼ਾਮ ਨਹੀਂ ਹੈਗਾ। ਇੱਕ ਦੁਕਾਨ ਦਾ ਕੋਈ ਸ਼ੈੱਡ ਸ਼ੁੱਡ ਸੀ ਉੱਥੇ ਲੱਗੇ, ਉਹਦੇ ਥੱਲੇ ਪਏ ਸੀਗੇ ਪਰਸੋਂ ਉਦਣ ਰਾਤ ਨੂੰ ਤੇ ਇੱਧਰ। ਹਾਂਜੀ, ਕੋਈ ਇੰਤਜ਼ਾਮ ਨਹੀਂ ਹੈਗਾ, ਪੁਲਿਸ ਕੋਈ ਸੁਣ ਨਹੀਂ ਰਹੀ, ਬਾਰਡਰ ਵਾਲੇ 2-3 ਵਾਰੀ ਲਾਈਨ ਚ ਲੱਗ ਚੁੱਕੇ ਆ ਬੱਚੇ ਲੇਕਿਨ ਉਹ ਫੇਰ ਬੰਦ ਗੇਟ ਨਹੀਂ ਖੋਲ ਰਹੇ, ਗੇਟ ਨਹੀਂ ਖੋਲ ਰਹੇ। ਅੱਛਾ, ਉੱਥੇ ਖਾਣ ਪੀਣ ਦਾ ਕੋਈ ਸਟੋਰ, ਕੋਈ ਨੇੜੇ ਤੇੜੇ ਕੋਈ ਸਾਧਨ ਹੈ ਜਿੱਥੋਂ ਇਹ ਲਿਆ ਕੇ ਬੱਚੇ ਕੁਛ ਖਾ ਰਹੇ ਮਾੜਾ ਮੋਟਾ? ਨਹੀਂ, ਉੱਥੇ ਇੱਕ ਦੁਕਾਨ ਸੀ ਛੋਟੀ, ਉੱਥੇ ਵੀ ਕੁਛ ਨਹੀਂ ਹੈਗਾ, ਇੱਕ ਪਾਣੀ ਦੀ ਬੋਤਲ ਮੇਰੇ ਬੇਟੇ ਨੇ ਲਈ ਸੀਗੀ। ਉਹਨਾਂ ਨੂੰ ਪੈਸੇ ਨਹੀਂ ਪੇ ਨਹੀਂ ਮਿਲਿਆ, ਉਹਨੇ ਪੈਸੇ ਦੁਕਾਨਦਾਰ ਨੇ ਨਹੀਂ ਲਿਆ, ਕਹਿੰਦਾ ਬਸ ਉੱਥੇ ਸਮਾਨ ਖਤਮ ਹੋ ਚੁੱਕਾ। ਅੱਛਾ, ਸਮਾਨ ਖਤਮ ਹੋ ਚੁੱਕਿਆ। ਓਹੋ, ਤੇ ਤੁਹਾਡਾ ਬੇਟਾ ਕਿੱਥੇ, ਕਿਹੜੇ ਸ਼ਹਿਰ 'ਚ ਪੜ੍ਹਦਾ ਸੀ ਤੇ ਕਿਹੜੇ ਕਾਲਜ ਸੀ? ਹਾਂਜੀ, ਤੁਹਾਡਾ ਸਵਾਲ ਇਹ ਹੈ ਕਿ ਤੁਹਾਡਾ ਬੇਟਾ ਕਿਹੜੇ ਸ਼ਹਿਰ 'ਚ ਸੀ ਔਰ ਕਿਹੜੇ ਕਾਲਜ 'ਚ ਪੜ੍ਹਦਾ ਸੀ? ਕਾਲਜ ਦਾ ਮੈਨੂੰ ਇੰਨਾ ਸਾਰ ਯਾਦ ਨਹੀਂ ਤੇ ਲੇਕਿਨ ਕੀਪ ਦੇ ਵਿੱਚ ਸੀਗਾ। ਅੱਛਾ, ਕੀਪ ਦੇ ਵਿੱਚ ਸੀਗਾ। ਅੱਛਾ, ਇੱਕ ਹੋਰ ਵੀ ਗੱਲ ਆ, ਫਿਰ ਹੁਣ ਬਿਨਾਂ ਖਾਣੇ ਪਾਣੇ ਤੋਂ, ਬਿਨਾਂ ਪਾਣੀ ਤੋਂ, ਬਿਨਾਂ ਰਹਿਸ਼ ਤੋਂ ਤੇ ਹਾਲਾਤ ਬਹੁਤ ਡਰੇ ਹੋਏ ਹੋਣਗੇ ਇੱਥੇ ਤਾਂ, ਫਿਰ ਪੰਜਾਬ 'ਚ ਪਰਿਵਾਰਾਂ ਦੇ ਬਹੁਤ ਬੁਰਾ ਹਾਲ ਹੋਣਾ। ਸਰ, ਉੱਥੇ ਬਹੁਤ ਬੁਰਾ ਹਾਲ ਹੈ, ਰਾਤੀ ਮੈਨੂੰ ਤਾਂ ਹੋਰ ਵੀ ਆ ਵੀਡੀਓ ਮੈਂ ਦੇਖੀ ਆ, ਕਹਿੰਦੇ ਉੱਥੇ ਕੋਈ ਪਥਰਾ ਪਥਰੂ ਵੀ ਹੋ ਗਿਆ ਪੋਲੈਂਡ ਦੇ ਬਾਰਡਰ ਤੇ ਜਾਂ ਬੱਚਿਆਂ ਨਾਲ ਸ਼ੰਗਾਟ, ਲਾਠੀ ਚਾਰਜ ਗਿਆ ਕੁਛ ਵੀ ਆ, ਸਾਨੂੰ ਜ਼ਿਆਦਾ ਚਿੰਤਿਤ ਹੋ ਰਿਹਾ ਬੱਚਿਆਂ ਬਾਰੇ। ਅੱਛਾ, ਬੱਚਿਆਂ ਦੀ ਮਦਰ ਹੈਗੀ ਤੁਹਾਡੇ ਕੋਲ ਇੱਥੇ? ਹਾਂਜੀ, ਮਾਤਾ ਵੀ ਹੈਗੀ। ਕਰਾਇਓ ਗੱਲ ਮਾੜੀ ਜੀ। ਹੈਲੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅਸੀਂ ਕੈਨੇਡਾ ਦੇ ਟੈਲੀਵਿਜ਼ਨ ਤੋਂ ਬੋਲਦੇ ਹਾਂ, ਅਸੀਂ ਰੈਗੂਲਰ ਕੋਸ਼ਿਸ਼ ਕਰ ਰਹੇ ਹਾਂ ਅੰਬੈਸੀਆਂ ਦੇ ਨਾਲ ਸੰਪਰਕ ਸਾਧਣ ਦੀ, ਔਰ ਅਸੀਂ ਰੈਗੂਲਰ ਕੋਸ਼ਿਸ਼ ਕਰ ਰਹੇ ਹਾਂ, ਮੇਲ ਪਾ ਰਹੇ ਹਾਂ ਔਰ ਰੈਗੂਲਰ ਅਸੀਂ ਖਬਰਾਂ ਉਹਨਾਂ ਲੋਕਾਂ ਨੂੰ, ਅੰਬੈਸੀਆਂ ਨੂੰ, ਇੰਡੀਅਨ ਅੰਬੈਸੀ ਨੂੰ ਭੇਜ ਰਹੇ ਹਾਂ ਕਿ ਤੁਹਾਡੇ ਬੱਚਿਆਂ ਦੀ ਕੋਈ ਨਾ ਕੋਈ ਫਰਿਆਦ ਸੁਣੇ। ਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਭਾਜੀ, ਇਹੀ ਕਹਿਣਾ ਚਾਹੁੰਦੇ ਹਾਂ ਕਿ ਉਹ 3-4 ਦਿਨ ਪੜ੍ਹਾਈ ਵੇਚ ਕੇ ਅਸੀਂ ਗਏ, ਠੀਕ ਹੈ, ਬੱਚਿਆਂ ਨੂੰ ਭੇਜਿਆ ਉੱਧਰ ਤੇ ਹੁਣ ਮਤਲਬ ਉਹ ਨਾ ਉਹਨਾਂ ਨੂੰ ਉੱਥੇ ਖਾਣ ਨੂੰ, ਨਾ ਬਾਸ ਆਇਆ ਕੁਛ ਵੀ ਆ, ਨਾ ਰਹਿਣ ਨੂੰ ਆ। ਜਦੋਂ ਉੱਧਰੋਂ ਲੰਘਦੇ ਲੜਾਈ ਉੱਥੋਂ ਖੀਰ ਦੇ ਵਿੱਚ ਸੀ ਵੀਰ ਜੀ, ਜਦੋਂ ਉੱਥੇ ਦੌੜ ਕੇ ਆਪਣੀ ਜਾਨ ਬਚਾਉਣ ਗਏ ਬਾਰਡਰ ਤੇ ਪਹੁੰਚ ਕੇ, 4 ਦਿਨ ਹੋ ਗਏ ਤੁਰਿਆ ਜਾਂਦਿਆਂ ਨੂੰ, ਜਦੋਂ ਉੱਥੇ ਉਹ ਐਂਟਰੀ ਕਰਨ ਲੱਗੇ ਉਹਨਾਂ ਨੇ ਐਂਟਰੀ ਨਹੀਂ ਦਿੱਤੀ, ਉਹ ਕਹਿੰਦੇ ਕਿ ਤੁਹਾਡੀ ਸਰਕਾਰ ਨੇ ਸਾਨੂੰ ਮਨਾ ਕਰ ਦਿੱਤਾ ਆ। ਜਦੋਂ ਕੀਪ ਤੋਂ ਚੱਲੇ ਸੀ ਉਹ ਪੈਦਲ ਚੱਲੇ ਨੇ ਕਿ ਉਹ ਕਿਸੇ ਕੋਲ ਗੱਡੀ ਬੱਸ ਰਾਹੀਂ ਗਏ ਨੇ ਉੱਥੇ ਬਾਰਡਰ ਤੇ? ਹਾਂਜੀ ਭਾਜੀ, ਉਹ ਕਈ ਵੇਲੇ ਕਿਸੇ ਤੋਂ ਲਿਫਟ ਲੈ ਲੈਂਦੇ ਸੀ ਗੱਡੀ ਚ, ਥੋੜੀ ਬਾਟ ਪਾਸੇ ਤੇ ਏਦਾਂ ਏਦਾਂ ਗਏ ਆ, ਕੋਈ ਕਿਤੇ ਲਾ ਦਿੰਦਾ ਸੀ ਕੋਈ ਕਿਤੇ ਲਾ ਦਿੰਦਾ ਸੀ, ਏਦਾਂ ਗਏ ਆ ਭਾਜੀ, 4 ਦਿਨ ਹੋ ਗਏ ਸੀ ਤੁਰ ਕੇ ਜਾਂਦਿਆਂ ਨੂੰ। ਤੁਹਾਡੀ ਬੱਚਿਆਂ ਨਾਲ ਲਾਸਟ ਵਾਰ ਗੱਲ ਕਦੋਂ ਹੋਈ ਹੈ? ਕੱਲ ਸਵੇਰੇ ਕਿਸੇ ਦੇ ਫੋਨ ਤੋਂ ਮੈਸੇਜ ਆਇਆ ਸੀਗਾ ਕਿ ਮੰਮਾ ਅਸੀਂ ਠੀਕ ਆ ਹਨਾ, ਪਰ ਲਾਈਨ ਚ ਲੱਗੇ ਆ, ਕੋਈ ਸਾਨੂੰ ਫੇਰ ਬਿਠਾ ਦਿੰਦੇ ਆ, ਸਵੇਰੇ ਲਾਈਨ ਚ ਲਗਾਉਂਦੇ ਆ, ਸ਼ਾਮ ਨੂੰ ਬਿਠਾ ਦਿੰਦੇ ਆ,
ਜਦੋਂ ਦੇਖਦੇ ਇੰਡੀਆ ਨੇ ਪਾਸਪੋਰਟ ਹੈ ਨਾ, ਇਹ ਕਹਿੰਦੇ ਸਾਡੇ ਤੋਂ ਡਾਕੂਮੈਂਟ ਪੂਰੇ ਆ, ਸਾਰਾ ਵੀਜ਼ਾ ਸਾਰਾ ਕੁਝ ਠੀਕ ਆ, ਪਰ ਸਾਨੂੰ ਲੰਘਣ ਨਹੀਂ ਦੇ ਰਿਹਾ ਜੀ। ਨਹੀਂ ਇਹਨਾਂ ਦੀ ਜਿਹੜੀ ਲਿਸਟ ਬਣੀ ਆ, ਤੁਸੀਂ ਲੈਲ ਸਾਹਿਬ ਉਹਨਾਂ ਨੂੰ ਨਹੀਂ ਪਤਾ ਹੋਣਾ ਇਸ ਗੱਲ ਦਾ। ਤੁਸੀਂ ਪਾਰਸਕ ਭਾਰ ਤੁਸੀਂ ਕਿਸੇ ਨਾਲ ਲੋਕਲ ਕਿਸੇ ਕੋਈ ਜਿਹੜੇ ਮੰਤਰੀ ਵੱਡੇ ਵੱਡੇ ਝੂਠ ਮਾਰਦੇ ਨੇ ਆਪਣੇ ਏਰੀਏ 'ਚ, ਕੋਈ ਇਹਨਾਂ ਤੱਕ ਕੋਈ ਮਾੜੀ ਮੋਟੀ ਕੋਈ ਅਪਰੋਚ ਕੀਤੀ ਇਹਨਾਂ ਤੱਕ? ਜਿੰਨੀ ਇੱਧਰੋਂ ਨਿਊਜ਼ ਆਉਂਦੀ ਪੰਜਾਬ ਦੀ, ਉਹ ਫਿਰ ਅਸੀਂ ਉਹਨਾਂ ਨੂੰ ਕੱਲ੍ਹ ਪੁੱਛਿਆ, ਉਹ ਕਹਿੰਦੇ ਮੰਮਾ ਇਹ ਗਲਤ ਗੱਲ ਆ, ਕੋਈ ਨਹੀਂ ਇੱਧਰ ਕੁਛ ਵੀ ਨਹੀਂ ਗਾ, ਜਿੱਦਾਂ ਨਾ ਕੋਈ ਭੇਜਦੇ ਆ ਨਾ ਕੋਈ ਸਾਨੂੰ ਖਾਣ ਨੂੰ ਦਿੰਦੇ ਆ, ਪਰ ਇੱਧਰ ਦੀਆਂ ਖਬਰਾਂ ਗਲਤ ਆ। ਭਾਜੀ ਮੈਂ ਤੁਹਾਨੂੰ ਇਹੀ ਕਹਿੰਦੀ ਹੱਥ ਜੋੜ ਕੇ, ਦੇਖੋ ਲੀਡਰਾਂ ਦੀ ਆਪਸ ਵਿੱਚ ਹੋਊਗੀ ਕੋਈ ਪ੍ਰੋਬਲਮ, ਪਰ ਪੇਰੈਂਟਸ ਵੀ ਤਾਂ ਬੱਚਿਆਂ ਦੀ ਕੀ ਆ, ਇੱਕ ਇਨਸਾਨੀਅਤ ਤੌਰ 'ਤੇ ਤਾਂ ਉਹਨਾਂ ਨੂੰ ਕਰਨਾ ਚਾਹੀਦਾ, ਬੱਚਿਆਂ ਨੂੰ ਉੱਥੇ ਬਿਠਾ ਦੇਵੇ, ਅੰਦਰ ਕੈਂਪ ਦੇ ਵਿੱਚ ਕੁਛ ਖਾਣ ਨੂੰ ਦੇ ਦੇਣ, ਆਪਾਂ ਇੱਕ ਦੋ ਦਿਨਾਂ ਦੇ ਆਪੇ ਬੱਚੇ ਇੱਧਰ ਬੁਲਾ ਲਵਾਂਗੇ, ਕਿਉਂਕਿ ਮੇਰੇ ਹਸਬੈਂਡ ਇਹਨਾਂ ਨੂੰ ਠੀਕ ਨਹੀਂ ਗਏ, ਇਹਨਾਂ ਨੂੰ ਅਟੈਕ ਹੋਇਆ, ਸਟੰਟ ਪਿਆ ਆ। ਤੁਸੀਂ ਤੁਸੀਂ ਘਬਰਾਓ ਨਾ, ਪਰਮਾਤਮਾ ਤੇ ਭਰੋਸਾ ਰੱਖੋ, ਅਰਦਾਸ ਕਰੋ ਸੱਚੇ ਪਾਤਸ਼ਾਹ ਅੱਗੇ ਕਿ ਬੱਚੇ ਸਹੀ ਸਲਾਮਤ ਵਾਪਸ ਆ ਜਾਣ। ਦੇਖੋ ਦੋ ਤਕਲੀਫ ਹੋ ਸਕਦੀ ਹੈ ਦੋ ਚਾਰ ਦਿਨ, ਤੁਸੀਂ ਭਾਰਤ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਭਾਰਤ ਸਰਕਾਰ ਨੂੰ ਕੋਈ ਅਪੀਲ ਕਰੋ ਤੁਸੀਂ। ਭਾਜੀ ਇਹੀ ਕਹੂੰਗੀ ਕਿ ਸਾਡੇ ਬੱਚੇ ਸਾਡੇ ਕੋਲ ਆ ਜਾਣ ਠੀਕ ਠਾਕ, ਠੀਕ ਆ, ਲੀਡਰਾਂ ਦੀਆਂ ਲੜਾਈਆਂ ਹੋ ਜਾਂ ਕੁਛ ਵੀ ਹੋਊਗਾ, ਵਿੱਚ ਬੱਚਿਆਂ ਦਾ ਪੇਰੈਂਟਸ ਦਾ ਕੀ ਆ ਕਸੂਰ, ਇਨਸਾਨੀਅਤ ਤੌਰ ਤੇ ਉਹਨਾਂ ਨੂੰ, ਉਹ ਕਹਿੰਦੇ ਕਿ ਤੁਹਾਡੇ ਲੀਡਰ ਇੱਕ ਫੋਨ ਕਰਦੇ ਨੇ ਇੱਥੇ ਨਾ, ਅਸੀਂ ਸਾਰੇ ਜਿੱਦਾਂ ਕਹੋਗੇ ਤੁਸੀਂ ਅਸੀਂ ਉੱਦਾਂ ਹੀ ਕਰਾਂਗੇ, ਇਹ ਨੀ ਪਤਾ ਉਹ ਕਿਹਨੂੰ ਕਹਿ ਰਹੇ ਆ ਭਾਜੀ। ਨਰਿੰਦਰ ਮੋਦੀ ਨੂੰ ਕਹਿ ਰਹੇ ਨੇ, ਹੋਰ ਕਿਹੜੇ ਨੂੰ ਕਹਿ ਰਹੇ ਨੇ? ਅੱਛਾ ਤੁਸੀਂ ਤੁਹਾਨੂੰ ਤੁਹਾਨੂੰ ਯੂਕਰੇਨ ਦੀ ਸਲਾਹ ਕਿਹਨੇ ਦਿੱਤੀ ਸੀ ਯੂਕਰੇਨ ਬੱਚੇ ਭੇਜਣ ਦੀ? ਜਿਸ ਤਰ੍ਹਾਂ ਹਾਂਜੀ ਕਿਸੇ ਏਜੰਟ ਦੇ ਥਰੂ ਗਏ ਸੀਗੇ ਬੱਚੇ ਕਿ ਕਾਲਜ ਥਰੂ ਗਏ ਸੀ ਕਿਤੇ? ਅੱਛਾ ਤੁਹਾਡੇ ਤੁਹਾਡੇ ਜ਼ਿਲ੍ਹੇ ਦੇ ਵਿੱਚ ਹੋਰ ਹੋਰ ਵੀ ਬੱਚੇ ਹੋਣਗੇ ਤੁਹਾਡੇ ਏਰੀਏ ਦੇ ਵਿੱਚੋਂ? ਹਾਂਜੀ ਜਲੰਧਰ ਤੇ ਅਭੀਰ ਜੀ ਇੱਕ ਲੰਮੇ ਪਿੰਡ ਦਾ ਆ ਨਾ ਮੁੰਡਾ, ਸ਼ਾਹਕੋਟ ਦੇ ਆ, 10 ਜਣੇ ਆਪਣੇ ਸ਼ਾਹਕੋਟ ਦਾ ਆ, ਜਲੰਧਰ ਦੇ ਲੰਮੇ ਪਿੰਡ ਦਾ, ਹਰਿਆਣੇ ਦਾ ਆ, ਤੇ ਜਲੰਧਰ ਦੇ ਵਿੱਚ ਉਹਨਾਂ ਇੱਕ ਹੈਲਪਲਾਈਨ ਨੰਬਰ ਛੱਡਿਆ ਹੋਇਆ, ਤੁਸੀਂ ਕੀ ਹੈਲਪਲਾਈਨ ਤੇ ਕੁਝ ਗੱਲ ਕੀਤੀ ਉਹਨਾਂ ਨਾਲ ਜਲੰਧਰ? ਕੱਲ ਆ ਰਹੇ ਸੀ ਫੋਨ, ਹਾਂਜੀ ਭਾਜੀ ਅੱਜ ਨਹੀਂ, ਉਦਾਂ ਨਿਊਜ਼ 'ਚ ਅੱਜ ਆਇਆ ਮੇਰੇ ਬੱਚਿਆਂ ਦਾ। ਜਲੰਧਰ ਜਿਹੜੇ ਹੈਲਪਲਾਈਨ ਨੰਬਰ ਜਾਰੀ ਕੀਤੇ ਨੇ, ਤੁਸੀਂ ਉਹਨਾਂ ਨਾਲ ਸੰਪਰਕ ਕੀਤਾ ਕੋਈ? ਕੱਲ ਵੀਰ ਜੀ ਕਈਆਂ ਦੇ ਆਏ ਅੱਜ ਤਾਂ ਜਲੰਧਰ, ਹਾਂਜੀ ਤੁਸੀਂ ਹੌਸਲਾ ਰੱਖੋ, ਤੁਸੀਂ ਹੌਸਲਾ ਨਾ ਸਿੱਟੋ, ਤੁਸੀਂ ਪਰਮਾਤਮਾ ਤੇ ਭਰੋਸਾ ਰੱਖੋ ਤੁਸੀਂ। ਠੀਕ ਹੈ, ਓਕੇ ਜੀ, ਓਕੇ।